कि भगवंत मान भी बिल्कुल पिछलियां सरकारां वाली ट्रैक दे उत्ते चल रहे ने। पता नहीं किहड़े कारण सी कि अमरिंदर सिंह बिल्कुल एडवोकेट जनरल दे सामने बेबस दिखाई दिते और उहदे अगे बिल्कुल बिछे रहे। इहदे डूंघे कारण जिहड़ा बादल कैप्टन गठजोड़ दा विचोला मेरे मुताबिक एडवोकेट जनरल अतुल नंदा सीगा। चरणजीत सिंह चन्नी दी सरकार दे वक्त एपीएस दियोल नूं जदों एडवोकेट जनरल लाया उह बंदा जिहड़ा सिखां दे बहुत वड्डे कातल सुमेर सैनी दा केस वी लड़दा रहा। भगवंत मान दी सरकार ने अनमोल रतन सिंह सिद्धू नूं एडवोकेट जनरल नियुक्त किया। इस अनमोल रतन सिंह सिद्धू ने भी हालांकि कितने ना कितने सुमेर सैनी नूं बेनीफिट देने का जतन किया। यह विनोद कई वह बंदा है कि जिहड़ा सौदा साध का एडा समर्थक है वह हमेशा उहदे वजों उहदे वल्लों केस लड़दा है। बेअदबियां ते मसले दे उत्ते बेअदबी करन वालियां दा पक्ष पूर्ण वाला विनोद कई उहनूं जिहड़ा पंजाब दी सरकार एडवोकेट जनरल ला के सिखां दे जख्मां दे उत्ते मलम दी थां ते इक वार फिर लूण छिड़कण जा रही है। याद रखे भगवंत मान की हशर होया कैप्टन दा, की हशर होया बादल दा, की हशर होया चन्नी दा, ते दिन फिर बहुते नहीं चलने। हशर इवें हुंदा है, गुरु नाल मत्था ना लाओ। जे वाहिगुरु ने तुहानू पावर दित्ती है, इहनू ठीक ढंग नाल वरत के पंथ अते पंजाब दे भले लई काम करो। वाहिगुरु जी का खालसा, वाहिगुरु जी की फतेह। वोटां तों पहलां अरविंद केजरीवाल ने बेअदबी मसले का इंसाफ देने लई सिर्फ 24 घंटियां दी लोड़ है यह बयान दिता सी। और सरकार तो बाद फिर 3 महीने मंगे गए, 15 दिन मंगे गए। पिछले दिनी बैबल कला मोर्चे विच जाके भगवंत मान सरकार दे कैबिनेट मिनिस्टर ने उत्थे जाके जिहड़ा 6 महीनियां दा समां मंगिया कि असीं इंसाफ करना चाहुंदे हां। पर जिस तरह एडवोकेट जनरल विनोद कई दी नियुक्ति दी गल आ रही है, जिन्हें दुनिया भर विच वसदे हुए सिखां नूं इह सोचण दे लई मजबूर कर दिता है कि भगवंत मान भी बिल्कुल पिछलियां सरकारां वाली ट्रैक दे उत्ते चल रहे ने। मैं दसना चाहना कि पंजाब दे विच पिछले 10 महीनियां दे विच तां जिवें एजी दा मींह पै रहा हुंदा है, एडवोकेट जनरल ते एडवोकेट जनरल इत्थे चढ़िया हुंदा है। कैप्टन अमरिंदर सिंह दे वक्त एडवोकेट जनरल अतुल नंदा जिहड़े के 54 महीने 3 दिन एज एजी वजों ड्यूटी निभाउंदे रहे। जे मैं ये कहां कि ड्यूटी नहीं निभाई बल्कि सरकारी पैसे नाल ऐश प्रस्ती कीती, मौज मस्ती कीती, यह मेरा कहना नहीं, यह कहना उस वक्त दे आईजी कुंवर विजय प्रताप सिंह जेडे के एसआईटी दे सरगर्म मेंबर सी। उन्होंने कहा कि मैं कैप्टन अमरिंदर सिंह नूं वार वार यह गल दसी है कि जेडे एडवोकेट जनरल अतुल नंदा जी ने ओ बेअदबी वाले केसां दी पैरवाई ठीक नहीं कर रहे। पता नहीं किहड़े कारण सी कि अमरिंदर सिंह बिल्कुल एडवोकेट जनरल दे सामने बेबस दिखाई दिते और उहदे अगे बिल्कुल बिछे रहे। इहदे डूंघे कारण जिहड़ा बादल कैप्टन गठजोड़ दा विचोला मेरे मुताबिक एडवोकेट जनरल अतुल नंदा सीगा, उह आपां लम्मा उस पासे नहीं जा रहे। उस तों बाद चरणजीत सिंह चन्नी दी सरकार दे वक्त एपीएस दियोल नूं जदों एडवोकेट जनरल लाया उह बंदा जिहड़ा सिखां दे बहुत वड्डे कातल सुमेर सैनी दा केस वी लड़दा रहा, इस गल दी विरोधता जदों नवजोत सिंह सिद्धू ने कीती तां एपीएस दियोल जिहड़ा सीगा इह 1 महीना 15 दिन एडवोकेट जनरल रहा। उस तों बाद डीएस पटवालिया नूं लाया गया जिहड़ा कि 3 महीने 22 दिन एजी वजों उहने ड्यूटी निभाई। भगवंत मान दी सरकार ने अनमोल रतन सिंह सिद्धू नूं एडवोकेट जनरल नियुक्त किया। इस अनमोल रतन सिंह सिद्धू ने भी हालांकि कितने ना कितने सुमेर सैनी नूं बेनीफिट देने का जतन किया जदों इन्हें यह कहा सीगा कोर्ट के विच के बाकी किसी केस के विच
ਸੁਮੇਧ ਸਿੰਘ ਸੈਣੀ ਦੀ ਸਾਨੂੰ ਲੋੜ ਨਹੀਂ ਹੈਗੀ। ਜਿਹੜਾ ਅਨਮੋਲ ਰਤਨ ਸਿੰਘ ਸਿੱਧੂ ਹੈ ਇਹ ਵੀ ਮੈਂ ਸਮਝਦਾ ਸੁਮੇਧ ਸੈਣੀ ਦੇ ਹੱਕ ਦੇ ਵਿੱਚ ਹੀ ਭੁਗਤਿਆ, 4 ਮਹੀਨੇ ਇਸ ਤਰ੍ਹਾਂ ਲੰਘ ਗਏ। ਹੁਣ ਜਿਹੜਾ ਵਿਨੋਦ ਘਈ ਨੂੰ ਐਡਵੋਕੇਟ ਜਰਨਲ ਲਾਉਣ ਦੀ ਗੱਲ ਚੱਲ ਰਹੀ ਹੈ ਭਗਵੰਤ ਮਾਨ ਸਰਕਾਰ ਵੱਲੋਂ, ਇਹ ਵਿਨੋਦ ਘਈ ਉਹ ਬੰਦਾ ਹੈ ਕਿ ਜਿਹੜਾ ਸੌਦਾ ਸਾਧ ਦਾ ਏਡਾ ਸਮਰਥਕ ਹੈ, ਉਹ ਹਮੇਸ਼ਾ ਉਹਦੇ ਵਜੋਂ ਉਹਦੇ ਵੱਲੋਂ ਕੇਸ ਲੜਦਾ, ਭਾਵੇਂ ਜਿਹੜਾ ਪੰਚਕੂਲਾ ਦੇ ਵਿੱਚ ਹਿੰਸਾ ਦੀਆਂ ਘਟਨਾਵਾਂ ਵਾਪਰੀਆਂ, ਡੇਰੇ ਵੱਲੋਂ ਵਕੀਲ ਬਣਿਆ ਜਿਹੜਾ ਇਹ ਵਿਨੋਦ ਘਈ ਹੈ, ਜਾਂ ਫਿਰ ਸੁਮੇਧ ਸੈਣੀ ਵਰਗਾ ਕਾਤਲ ਜਿਹੜਾ ਸਾਡੇ ਸਿੱਖ ਨੌਜਵਾਨਾਂ ਦੇ ਕੇ ਟੌਰਚਰ ਕਰਦਾ ਰਿਹਾ, ਉਸ ਬੰਦੇ ਦੇ ਕੇਸ ਲੜਨ ਵਾਲਾ ਵਿਨੋਦ ਘਈ, ਸੌਦਾ ਸਾਧ ਦੇ ਕੇਸ ਲੜਨ ਵਾਲਾ, ਬੇਅਦਬੀਆਂ ਦੇ ਮਸਲੇ ਦੇ ਉੱਤੇ ਬੇਅਦਬੀ ਕਰਨ ਵਾਲਿਆਂ ਦਾ ਪੱਖ ਪੂਰਨ ਵਾਲਾ ਵਿਨੋਦ ਘਈ, ਉਹਨੂੰ ਜਿਹੜਾ ਪੰਜਾਬ ਦੀ ਸਰਕਾਰ ਐਡਵੋਕੇਟ ਜਰਨਲ ਲਾ ਕੇ ਸਿੱਖਾਂ ਦੇ ਜ਼ਖਮਾਂ ਦੇ ਉੱਤੇ ਮੱਲਮ ਦੀ ਥਾਂ ਤੇ ਇੱਕ ਵਾਰ ਫਿਰ ਲੂਣ ਛਿੜਕਣ ਜਾ ਰਹੀ ਹੈ। ਇੱਕ ਪਾਸੇ ਕਹਿ ਰਹੇ ਨੇ ਕਿ ਅਸੀਂ ਬੇਅਦਬੀ ਦੇ ਮਸਲੇ ਤੇ ਕਾਰਵਾਈ ਕਰਨੀ ਚਾਹੁੰਦੇ ਹਾਂ, ਸਾਨੂੰ ਵਕਤ ਦੇ ਦਿਓ, ਦੂਜੇ ਪਾਸੇ ਸੌਦਾ ਸਾਧ ਦੇ ਖਾਸਮ ਖਾਸ ਵਿਨੋਦ ਘਈ ਨੂੰ ਜਿਹੜਾ ਹੈਗਾ ਐਡਵੋਕੇਟ ਜਰਨਲ ਲਾਇਆ ਜਾ ਰਿਹਾ। ਇਹ ਇਸ ਕਿਸਮ ਦੀਆਂ ਜਿਹੜੀਆਂ ਧੱਕੇਸ਼ਾਹੀਆਂ ਨੇ ਸਾਡੇ ਨਾਲ ਲਗਾਤਾਰ ਹੋ ਰਹੀਆਂ ਨੇ। ਭਗਵੰਤ ਮਾਨ ਸਰਕਾਰ ਪਤਾ ਨਹੀਂ ਕਿਹੜੇ ਪਾਸੇ ਇਹ ਤੁਰੇ ਹੋਏ ਨੇ, ਬਿਲਕੁਲ ਮੈਂ ਸਮਝਦਾ ਕੈਪਟਨ ਬਾਦਲਾਂ ਵਾਲੇ ਰਾਹ ਤੇ ਇਹ ਤੁਰ ਪਿਆ, ਉਹੀ ਕੁਛ ਇਹ ਕਰ ਰਿਹਾ ਸੇਮ। ਔਰ ਨਾਲ ਇਹ ਵੀ ਦੱਸਣਾ ਚਾਹੁੰਦਾ ਕਿ ਸਾਡੇ ਜਿਹੜੇ ਸਿੱਖ ਨੇ ਉਹਨਾਂ ਦਾ ਤਾਂ ਗੁਰੂ ਹੀ ਰੱਖ ਹੈ ਹਮੇਸ਼ਾ, ਭਾਵੇਂ ਅਕਾਲ ਪੁਰਖ ਸਾਰਿਆਂ ਦਾ ਰੱਖ ਹੈ, ਪਰ ਸਿੱਧੇ ਮੱਥੇ ਮੈਂ ਕਹਿਣਾ ਚਾਹੁੰਦਾ ਮੱਲ ਕੇ ਬੇਅਦਬੀ ਘਟਨਾਕ੍ਰਮ ਜਿਹੜਾ ਕਿ 4 ਨਵੰਬਰ 2015 ਦੇ ਵਿੱਚ ਅੰਮ੍ਰਿਤ ਵੇਲੇ 4:30-5 ਵਜੇ ਵਾਪਰਿਆ, ਉਹਦੇ ਮੁੱਖ ਗਵਾਹ ਸਰਦਾਰ ਗੁਰਸੇਵਕ ਸਿੰਘ ਫੌਜੀ ਮੱਲਕੇ, ਜਿਨ੍ਹਾਂ ਨੂੰ ਕਿ ਬਹੁਤ ਸਾਰੀਆਂ ਆਫਰਾਂ ਸੌਦਾ ਸਾਧ ਦੇ ਚੇਲਿਆਂ ਵੱਲੋਂ ਆਈਆਂ, 2 ਲੱਖ ਦਾ ਚੈੱਕ ਵੀ ਉਹਨਾਂ ਨੂੰ ਦਿੱਤਾ ਗਿਆ, ਇਹ ਵਾਅਦਾ ਕੀਤਾ ਗਿਆ ਕਿ ਤੈਨੂੰ ਟੋਟਲ 15 ਲੱਖ ਦੇਵਾਂਗੇ, ਤੂੰ ਇਹ ਕਬੂਲ ਕਰ ਲੈ ਕਿ ਬੇਅਦਬੀ ਤਾਂ ਹੋਈ ਹੈ ਪਰ ਜਿਹੜੇ ਬੇਅਦਬੀ ਕਰਨ ਵਾਲੇ ਬੰਦੇ ਹੈ ਉਹਨਾਂ ਦਾ ਜ਼ਿਕਰ ਨਾ ਕਰ। ਉਹਨੇ ਇੰਨੀਆਂ ਆਫਰਾਂ ਠੁਕਰਾ ਕੇ ਲੜਾਈ ਲੜੀ, ਉਹ ਬੰਦਾ ਗਿਆਨੀ ਹਰਪ੍ਰੀਤ ਸਿੰਘ ਜੀ ਕੋਲ ਵੀ ਗਿਆ 2020 ਦੇ ਵਿੱਚ ਕਿ ਮੇਰੇ ਨਾਲ 2-4 ਬੰਦਿਆਂ ਦੀ ਪੱਕੀ ਡਿਊਟੀ 5-4 ਸਿੰਘਾਂ ਦੀ ਲਾ ਦਿਓ, ਕਿਉਂਕਿ ਜਦੋਂ ਸਰਸੇ ਵਾਲੇ ਆਉਂਦੇ ਨੇ ਆਪਣੀ ਪੇਸ਼ੀ ਦੇ ਉੱਤੇ ਉਹ ਆਸੇ ਪਾਸਿਓਂ ਸੈਂਕੜੇ ਬੰਦੇ ਇਕੱਠੇ ਕਰ ਲੈਂਦੇ ਨੇ, ਮੇਰੇ ਨਾਲ 2-4 ਸਿੰਘ ਹੁੰਦੇ ਆ, 2-4 ਸਿੰਘਾਂ ਦੀ ਡਿਊਟੀ ਤੁਸੀਂ ਲਾ ਦਿਓ। ਪਰ ਗਿਆਨੀ ਹਰਪ੍ਰੀਤ ਸਿੰਘ ਨੇ ਜਿਹੜੇ ਉਦੋਂ ਲਫ਼ਜ਼ ਵਰਤੇ ਸੀ, ਉਹ ਉਹਨਾਂ ਨੇ ਕਿਹਾ ਸੀਗਾ ਗੁਰਸੇਵਕ ਸਿੰਘ ਨੂੰ ਕਿ ਤੂੰ ਕਿਹੜਾ ਇਕੱਲਾ ਪਿੰਡ ਵਿੱਚ ਵੱਸਦਾ, ਸਾਰਾ ਪਿੰਡ ਹੀ ਸੀਗਾ ਤੇ ਗਵਾਹੀ ਤੂੰ ਦਿੱਤੀ ਹੈ, ਮੈਨੂੰ ਪੁੱਛ ਕੇ ਨਹੀਂ ਦਿੱਤੀ, ਆਪੇ ਗਵਾਹੀ ਦਿੱਤੀ ਹੈ ਤੇ ਆਪੇ ਭੁਗਤ। ਤੁਸੀਂ ਵੇਖੋ ਕਿ ਗੁਰਸੇਵਕ ਸਿੰਘ ਮੱਲ ਕੇ ਸਰਕਾਰ ਉਹਦੇ ਐਂਟੀ, SGPC ਉਹਦੇ ਐਂਟੀ ਭੁਗਤ ਰਹੀ ਹੈ, ਜਥੇਦਾਰ ਉਹਦੇ ਮਨੋਬਲ ਨੂੰ ਸੁੱਟਣ ਦੀਆਂ ਗੱਲਾਂ ਕਰ ਰਹੇ ਨੇ, ਪਰ ਨਰੋਲ ਗੁਰੂ ਦੇ ਭਰੋਸੇ ਉਹਨੇ ਲੜਾਈ ਲੜ ਕੇ 7 ਜੁਲਾਈ 2022 ਨੂੰ ਜਿਹੜਾ ਫੈਸਲਾ ਆਇਆ ਸਾਬਤ ਹੋ ਗਿਆ ਕਿ ਡੇਰਾ ਪ੍ਰੇਮੀਆਂ ਨੇ ਇਹ ਬੇਅਦਬੀ ਕੀਤੀ ਸੀਗੀ। ਕਿ ਭਗਵੰਤ ਮਾਨ ਜੀ, ਅੱਜ ਜਿਹੜਾ ਬੰਦਾ ਜਿਹੜਾ ਬੇਅਦਬੀ ਦਾ ਮਸਲਾ ਇੱਕ ਹੱਲ ਹੋਇਆ ਕਾਨੂੰਨ ਮੁਤਾਬਕ, ਉਹਦਾ ਮੁੱਖ ਗਵਾਹ ਹੈ ਗੁਰਸੇਵਕ ਸਿੰਘ ਮੱਲਕੇ, ਉਹਨੂੰ ਸਿਰਫ ਇੱਕ ਗਨਮੈਨ ਦਿੱਤਾ ਹੋਇਆ ਤੇ ਜਿਹੜੇ ਦੋਸ਼ੀ ਨੇ ਡੇਰਾ ਪ੍ਰੇਮੀ ਜਿਹੜੇ ਦੋਸ਼ੀ ਨੇ ਉਹ 1.5 ਘੰਟੇ ਚ ਜ਼ਮਾਨਤਾਂ ਕਰਾ ਕੇ ਬਾਹਰ ਆ ਗਏ, ਕਈ ਕਈ ਗਨਮੈਨ ਪੂਰਾ ਉਹਨਾਂ ਦੀ ਸਿਕਿਉਰਿਟੀ ਦਾ ਪ੍ਰਬੰਧ ਕਰ ਰੱਖਿਆ। ਜਿਹੜੇ ਮਹਾਰਾਜ ਦੇ ਅੰਕ ਅੰਕ ਖਿਲਾਰਨ ਉਹਨਾਂ ਨੂੰ ਤਾਂ ਤੁਹਾਡੀ ਸਰਕਾਰ ਦਿੰਦੀ ਹੈ ਕਈ ਕਈ ਗਨਮੈਨ, ਕਿਸੇ ਨੂੰ 4 ਗਨਮੈਨ 5 ਗਨਮੈਨ ਪੂਰੀ ਪ੍ਰਬੰਧ, ਤੇ ਜਿਹੜਾ ਸਾਡਾ ਮੁੱਖ ਗਵਾਹ ਹੈ ਇਸ ਮਸਲੇ ਤੇ ਸਿਰਫ 1 ਗਨਮੈਨ ਦਿੱਤਾ ਹੋਇਆ ਤੁਸੀਂ, ਮਤਲਬ ਆ ਇੱਕ ਪਾਸੇ ਤੁਸੀਂ ਸਾਡੇ ਨਾਲ ਵਾਅਦੇ ਕਰ ਰਹੇ ਹੋ, ਸਾਨੂੰ ਸਾਤੋਂ ਸਮਾਂ ਮੰਗਿਆ ਜਾ ਰਿਹਾ ਸਿੱਖਾਂ ਤੋਂ ਕਿ 5 ਮਹੀਨੇ ਦਾ ਵਕਤ ਦੇ ਦਿਓ, 6 ਮਹੀਨੇ ਦੇ ਦਿਓ, ਇਨਸਾਫ਼ ਦੇਵਾਂਗੇ। ਜਿਹੜਾ ਗਵਾਹੀ ਦੇਣ ਵਾਲਾ ਬੰਦਾ ਗੁਰਸੇਵਕ ਮੱਲਕੇ ਹੈ ਉਹਦਾ ਤੁਸੀਂ ਸਿਰਫ ਇੱਕ ਉਹਨੂੰ ਜਿਹੜਾ ਹੈਗਾ ਸਿਕਿਉਰਿਟੀ ਲਈ ਇੱਕ ਬੰਦਾ ਦਿੱਤਾ ਹੈ, ਔਰ ਸੌਦਾ ਸਾਧ ਦਾ ਖਾਸਮ ਖਾਸ ਜਿਹੜਾ ਸੀਗਾ ਐਡਵੋਕੇਟ ਜਰਨਲ ਲਾਉਣ ਜਾ ਰਹੇ ਹੋ ਵਿਨੋਦ ਘਈ ਨੂੰ, ਤੇ ਕਿਵੇਂ ਸਿੱਖ ਤੁਹਾਡੇ ਦੇ ਉੱਤੇ ਭਰੋਸਾ ਕਰਨ। ਗੁਰੂ ਬਖਸ਼ਿਸ਼ ਕਰੇ, ਗੁਰੂ ਦੇ ਓਟ ਆਸਰੇ ਆਪਾਂ ਸਾਰੇ ਰਲ ਮਿਲ ਕੇ ਡਟ ਕੇ ਆਵਾਜ਼ ਬੁਲੰਦ ਕਰਦੇ ਰਹੀਏ, ਘਬਰਾਉਣ ਦੀ ਕੋਈ ਲੋੜ ਨਹੀਂ, ਗੁਰ ਮੇਰਾ ਸੰਗ ਸਦਾ ਹੈ ਨਾਲੇ, ਮਾਨਸਾ ਕਿਉਂ ਦੀਵਾਨੋ ਕੋਈ ਨਸ ਭੱਜ ਨਿਕਲੇ, ਹਰ ਦੀਵਾਨੋ ਕੋਈ ਕਿੱਥੇ ਜਾਇਆ। ਯਾਦ ਰੱਖੇ ਭਗਵੰਤ ਮਾਨ, ਕੀ ਹਸ਼ਰ ਹੋਇਆ ਕੈਪਟਨ ਦਾ, ਕੀ ਹਸ਼ਰ ਹੋਇਆ ਬਾਦਲ ਦਾ, ਕੀ ਹਸ਼ਰ ਹੋਇਆ ਚੰਨੀ ਦਾ, ਤੇ ਦੈਨ ਫਿਰ ਬਹੁਤੇ ਨਹੀਂ ਚੱਲਣੇ, ਹਸ਼ਰ ਇਵੇਂ ਹੁੰਦਾ ਹੈ। ਗੁਰੂ ਨਾਲ ਮੱਥਾ ਨਾ ਲਾਓ, ਜੇ ਵਾਹਿਗੁਰੂ ਨੇ ਤੁਹਾਨੂੰ ਪਾਵਰ ਦਿੱਤੀ ਹੈ ਇਹਨੂੰ ਠੀਕ ਢੰਗ ਨਾਲ ਵਰਤ ਕੇ ਪੰਥ ਅਤੇ ਪੰਜਾਬ ਦੇ ਭਲੇ ਲਈ ਕੰਮ ਕਰੋ।
ਭੁੱਲਾਂ ਚੁੱਕਾਂ ਲਈ ਮਾਫੀ ਚਾਹਾਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।